एक इंच भी छड़न दा जी नहीं करता। सीएम दी उम्मीदवारी किसे रौले दी जमीन तो घट नहीं हुंदी। जो हाई कमांड कांग्रेस दी ये तय करती है कि सीएम दी उम्मीदवारी दे लई 2022 दीआं विधानसभा चोणां पंजाब दीआं कांग्रेस दा चेहरा सीएम चन्नी होणगे ਤਾਂ ਫਿਰ ਲੋਕ ਕੀ ਸੋਚਦੇ ਆ, ਉਹਨਾਂ ਦਾ ਪ੍ਰਤੀਕਰਮ ਕੀ ਹੈ, ਉਹਨਾਂ ਦਾ ਰਿਐਕਸ਼ਨ ਕੀ ਹੈ। ਚੰਨੀ ਸਾਹਿਬ ਨੂੰ ਐਲਾਨ ਕਰਕੇ ਗਏ ਆ, ਕਹਿੰਦੇ ਰਾਹੁਲ ਗਾਂਧੀ ਕਹਿੰਦੇ ਹੁਣ ਸਾਡਾ ਚਿਹਰਾ ਇਹ ਹੈ ਸੀਐਮ ਕੈਂਡੀਡੇਟ। ਹਾਂਜੀ ਬਿਲਕੁਲ ਸਹੀ ਕਰਕੇ ਗਏ ਆ। ਚੰਨੀ ਸਾਹਿਬ ਜੀ ਇਹੋ ਜਿਹੀ ਗੱਲ ਕਿਹੜੀ ਨਜ਼ਰ ਆਉਂਦੀ ਤੁਹਾਨੂੰ? ਨਹੀਂ ਭਾਈ, ਬੰਦਾ ਹਰ ਤਬਕੇ ਨੂੰ ਨਾਲ ਲੈ ਕੇ ਚੱਲ ਰਿਹਾ, ਹਰ ਬੰਦੇ ਕੋਲ ਜਾ ਰਿਹਾ, ਹਰ ਤਰ੍ਹਾਂ ਦੇ ਬੰਦੇ ਕੋਲ, ਆਟੋ ਵਾਲਾ ਹੋਵੇ, ਰਿਕਸ਼ਾ ਵਾਲਾ ਹੋਵੇ, ਅਪਰ ਕਲਾਸ ਲੋਅਰ ਕਲਾਸ ਹਰ ਕਿਸੇ ਕੋਲ ਜਾ ਰਿਹਾ ਬੰਦਾ। झाड़ू जवा लगाव है, लोगों ने बहुत सारे दिल्ली की तरक्या की, झाड़ू ने केजरीवाल जी ने मारेगा जी नहीं करता। सीएम दी उम्मीदवारी किसे रौले दी जमीन तो घट नहीं हुंदी। तुसी रोजाना स्पोक्समैन दे नाल जुड़ चुके हो, मेरा नाम है लंकेश त्रिखा, तुहाडा सारिआं दा इस्तकबाल करदा। सीएम की उम्मीदवारी लई अलग अलग मुसाफर सीगे, सुनील जाखड़ का भी नाम सी, चरणजीत सिंह चन्नी का भी नाम सी, ते ब्रांड जो अपने आप नू ब्रांड दसदे आ, कदी कहिंदे मैं कमेंटेटर भी रहा, कदी कहिंदे मैं क्रिकेट भी खेडी है, फायर ब्रांड कांग्रेस के लीडर नवजोत सिंह सिद्धू, पंजाब कांग्रेस के प्रधान, वह भी इस रेस का हिस्सा सीगे, मुसाफर सीगे। लेकिन आखिरकार हाईकमान ने फैसला सुनाया, राहुल गांधी ने कहा लोकां दी मंग सी कि चरणजीत सिंह चन्नी दोबारा मुख्यमंत्री बनन। असी गड्डी दे विच मौजूद हाँ, ये तुरदी हुई गड्डी है, इस गड्डी दे विच भी मुसाफर है, मुसाफर मुसाफर दे बारे चंगी तरह जानते हैं, इन्हां कोलों जानते हैं कि जदों हाई कमांड कांग्रेस दी ये तय करती है कि सीएम दी उम्मीदवारी दे लई 2022 दीआं विधानसभा चोणां पंजाब दीआं कांग्रेस दा चेहरा सीएम चन्नी होणगे, ਤਾਂ ਫਿਰ ਲੋਕ ਕੀ ਸੋਚਦੇ ਆ, ਉਹਨਾਂ ਦਾ ਪ੍ਰਤੀਕਰਮ ਕੀ ਹੈ, ਉਹਨਾਂ ਦਾ ਰਿਐਕਸ਼ਨ ਕੀ ਹੈ। ਸਿਆਸਤ ਸਮਝਦੇ ਹੋ ਬਾਈ ਜੀ? ਨਹੀਂ, ਤੁਸੀਂ ਸਿਆਸਤ ਸਮਝਦੇ ਹੋ? ਸਿਆਸਤ ਪੰਜਾਬ ਦੀ ਸਿਆਸਤ 'ਚ ਕੀ ਦੇਖਦੇ ਹੋ, ਕੀ ਤੁਹਾਡੀਆਂ ਉਮੀਦਾਂ ਕੀ ਨੇ ਪੰਜਾਬ ਦੀ ਸਿਆਸਤ ਤੋਂ? ਸਾਡੇ ਤਾਂ ਬੀਜੇਪੀ ਹੈ ਜੀ। ਅੱਛਾ, ਤੁਸੀਂ ਭਾਜਪਾ ਦੇ ਸਮਰਥਨ? ਹਾਂਜੀ। ਪਰ ਕਾਂਗਰਸ ਨੇ ਹੁਣ ਕਿਹਾ ਕਿ ਜੀ ਸੀਐਮ ਦਾ ਉਮੀਦਵਾਰ ਜਿਹੜਾ ਹੈਗਾ ਸਾਡੇ ਵੱਲੋਂ ਚਰਨਜੀਤ ਸਿੰਘ ਚੰਨੀ ਹੋਣਗੇ, ਇਹ ਫੈਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਲੈਂਦੇ ਹੋ ਕਿ ਤੁਸੀਂ ਕੱਟੜ ਭਾਜਪਾ ਹੀ ਹੋ? ਅਸੀਂ ਚੰਨੀ ਨੂੰ ਨਹੀਂ ਵੋਟ ਦੇਵਾਂਗੇ, ਚੰਨੀ ਨਹੀਂ ਵਧੀਆ ਪ੍ਰਧਾਨ ਮੰਤਰੀ ਮੁੱਖ ਮੰਤਰੀ ਹੋਏਗਾ। ਜੋ 111 ਦਿਨਾਂ ਦੀਆਂ ਸਰਕਾਰ ਚਲਾਈ ਉਹਨਾਂ ਨੇ, ਲੱਗਦਾ ਕੁਝ ਤੁਹਾਡੇ ਉਮੀਦਾਂ ਦੇ ਖਰੇ ਉਤਰੇ ਚੰਨੀ ਸਾਹਿਬ? ਬਿਲਕੁਲ ਨਹੀਂ, ਬਿਲਕੁਲ ਨਹੀਂ, ਸਾਡਾ ਤਾਂ ਬਿੱਲ ਹੀ 3 ਲੱਖ ਆ ਗਿਆ ਜੀ। 3 ਲੱਖ ਬਿੱਲ, ਬਿਜਲੀ ਦਾ ਬਿੱਲ? ਹਾਂਜੀ, 3 ਲੱਖ। ਇਹ ਕਿੱਦਾਂ 3 ਲੱਖ ਦਾ ਬਿੱਲ? ਕਿਵੇਂ ਲੋਕਾਂ ਦੇ ਘਟਾਤੇ ਸਾਡੇ ਕੋਲ ਲੈ ਲਿਆ? ਸਹੀ ਗੱਲ ਹੈ, 3 ਲੱਖ ਬਿੱਲ ਹੈ। ਨਹੀਂ, ਮੈਂ ਸਮਝ ਨਹੀਂ ਪਾ ਰਿਹਾ, 3 ਲੱਖ ਦਾ ਬਿੱਲ ਬਣ ਕਿਵੇਂ ਗਿਆ? ਐਵੇਂ ਘਰ ਦਾ ਬਿੱਲ, ਘਰ ਦਾ ਬਿੱਲ 3 ਲੱਖ ਰੁਪਏ ਬਣ ਗਿਆ ਜੀ? 3 ਲੱਖ? ਐਦਾਂ ਦਾ ਤੁਸੀਂ ਕੀ ਵਰਤਦੇ ਹੋ ਘਰੇ? ਇਹ ਤਾਂ ਸਰਦੀਆਂ ਚੱਲਦੀਆਂ ਪਈਆਂ, ਸੀਗਾ ਤਾਂ ਵੀ ਬਿਲਾਈ ਗਿਆ ਜੀ, ਜੰਪ ਕਰ ਗਿਆ ਜੀ, ਕਹਿੰਦੇ ਇੰਨਾ ਦੇਣਾ ਪਏਗਾ ਜੀ। ਫਿਰ ਨਹੀਂ, ਹੁਣ 3 ਲੱਖ ਦਾ ਬਿੱਲ ਬਣਿਆ ਆਇਆ, ਅੱਗੇ ਕਾਰਵਾਈ ਕੀ ਪਈ ਫਿਰ ਉਸ ਤੋਂ ਬਾਅਦ? ਫਿਰ ਕਹਿੰਦੇ ਕੇਸ ਚੱਲੇਗਾ ਜੀ, ਡੇਟ ਤੇ ਤਰੀਕ, ਐਵੇਂ ਹੀ ਆ ਚੰਨੀ ਚੰਨੀ।
3 लाख का बिल तुसी किते किते गए भी नहीं जाके आपकी गल भी नहीं रखी किसी सामने राहुल गांधी जो उम्मीदवार ऐलान के गए इतना ने कहा कि सब तो सस्ती बिजली पंजाब दे विच है सब तो महंगी पंजाब च जी दिल्ली दी सब तो सस्ती बिजली है कोशिश करे 3 लाख का बिल तुहाडे घर दे मेंबर किन्ने असी सिर्फ 5 मेंबर 5 मेंबर ते सर्दियां का बिल 2 महीने का बिल है नहीं जी 6 महीने बाद मीटर पहला चेंज करके 6 महीने में बिल भेजे उन्होंने 3 लाख रुपया 3 लाख का बिल अच्छा कोई तस्वीर वैसे हैरान कर दी भाई साहब फोन थोड़े हाथ से तुम मैं ये दसो सियासत पंजाब की की कहती भी है कुछ बदलेगा ना बारियां खोलो थोड़ी जी चन्नी साहब ऐलान कर गई है राहुल गांधी सही है दावेदारियां बड़ियां सीगा सिद्धू साहब भी सीगे रेस च सिद्धू साहब दा भाई उहनां दी कोई उहनां दा कोई बेस ही है नहीं कदी किधर कदी किधर उहनां दा पृथ्वी का कोई तोड़ नहीं सागर का कोई मोड़ नहीं कदी बीजेपी वास्ते कहंदा रटी भी शायरी रटी भी असीं पागल हो गए सुन सुन के फेसबुक चला चला के कदी बीजेपी वास्ते कह कहंदे ने कदी कांग्रेस वास्ते कह कहंदे ने उहनां दा कोई भाई जवान ही है नहीं एक बंदे नहीं ना स्टैंड नहीं कोई हैगा उहनां दा चन्नी साहब च इहो जी गल कड़ी नजर आंदी तुहानूं नहीं भाई बंदा हर तबके नूं नाल लैके चल रिहा उह हर बंदे कोल जा रिहा हर तरह दे बंदे कोल आटो वाला होवे रिक्शा वाला होवे अपर क्लास लोअर क्लास हर किसी को जा रहा बंदा सारे बारे सोच रहा है तो आड़ी सोच सिद्धू साहब नूं लैके शुरू तो इदां दी सी कि हुण बणी है नहीं भाजी उन्हां दी कोई कोई बेस हुंदा ना बंदे दा एक जिवें जमीन हुंदी है जमीन उन्हां दी कोई है ही नहीं उन्हां दी अज्ज उह इधर ने हुण अज्ज देखो ना राहुल गांधी जी आके कर गए ने अनाउंस उन्हां नूं सीएम कैंडीडेट हुण पता नहीं उन्होंने की करना पता ही नहीं किसी नूं कुछ सिद्धू साहब ने तो जफियां पाईयां हाथ चुक के विक्टरी दे निशान भी बने उत्थे इह दी अंदरों अंदर ही है बस इह सिर्फ दिखावा है हलचल होएगी कांग्रेस च तां मतलब ये आम जनता समझती भी कि चन्नी नूं ऐलान करन तों बाद हुण कांग्रेस हलचल ऐलानिया उन्होंने सही है पर जिहड़े सिद्धू साहब ने ना वो अंदर खाते बड़ा हैगे ने कोल घोल मोल जे हैगे ने थोड़े जे किधर नूं चलने हो मोगे सर मोगे उतरोंगे हैं चन्नी साहब नूं ऐलान करके गए है कहिंदे राहुल गांधी कहिंदे कहिंदे हुण साडा चेहरा इह है सीएम कैंडीडेट हाँ जी बिल्कुल सही करके गए आ क्योंकि जे इनू नहीं करते वैसे जोर सिद्धू 17 का ला रहा वा आपदे वालों ठीक है 2017 तो सिद्धू साहब जोर ला रहे कि उन्होंने सीएम कैंडीडेट ऐलान किया जाए हाँ लिता जाए पर नहीं जे सिद्धू नहीं सही सर इस करके चन्नी सही है जिहड़े बिल किए ने सही किए आ बिल्कुल सही होया वा ठीक है ना घर के टैक्स माफ किए आ होया वा फर्क पेगा पंजाब जाएगा अगे नूं वधेगा हुण पंजाब वधेगा ही वधेगा वोटर की सोचेंगे वोटरों का की हिसाब किताब रहना है आदि पर सर इन्हें इलैक्शन करके इन्होंने करता हलचल वाकई जिम्मे सर ने कहा हलचल एक बार फिर होनी है बैठक इन्हों फिर चलनिया वा की चलनिया बैठक इन्हों चलनिया वा यदा एक बार जिम्मे कह लो वोटिंग लैन के मारिया ने कह दिता वा चन्नी पर चन्नी इन्होंने पासे कर देना जे चन्नी आ जाएंगे तो कारोबार वधूगा वधूगा कोई चन्नी समर्थक है कोई कहते हैं कि नहीं जी नहीं सिद्धू नू जे नहीं ऐलान किया तो चंगा किया हाई कमान ने गांह तुरते हैं अगे चल के देखते हैं नहीं हुण पक्का फिर ऐतकी कांग्रेस लगता तो बनेगी ये हवा सीएम कैंडीडेट का ऐलान होया कांग्रेस की हवा बनेगी सरकार भावें नहीं बनेगी जी टक्कर पूरी देंगे वो आम आदमी पार्टी तो कांग्रेस की टक्कर है ना अकाली बीजेपी कि देगी ना कोई होर पार्टी कि देगी कांग्रेस तुम की सोचते हो जी जो भाजी ने कहा बिल्कुल सही कहा टक्कर दो बंद है उन्हां चों 60% मैं कहांगा आप दी उम्मीद है जिहड़ा ऐलान करके गए राहुल गांधी चन्नी साहब दा तुहानूं लगदा 60% दे विच गिरावट आएगी हुण आम आदमी पार्टी दे नहीं क्योंकि 60 ते रहणगे नहीं 60% सीटां आम आदमी पार्टी दी आण दे चांस ने 60% ऑल ओवर पंजाब पएगा खासा फर्क पएगा चन्नी साहब दे ऐलान तों बाद
ਜੋ ਕੋਈ ਉਹਦਾ ਬੇਸ ਤੇ ਕੋਈ ਕਮੈਂਟ ਨਹੀਂ ਹੈਗਾ ਵੀ ਫਰਕ ਪਏਗਾ ਨਹੀਂ ਪਏਗਾ, ਲੇਕਿਨ ਸੀਟਾਂ ਉਮੀਦ ਮੇਰੇ ਹਿਸਾਬ ਨਾਲ ਤਾਂ ਆਪ ਦੀਆਂ ਨੇ। ਰੈਂਡਮ ਤੁਸੀਂ ਸਰਵੇ ਕਰ ਲਓਗੇ ਤੇ ਆਪ ਹੀ ਉੱਤੇ ਜਾ ਰਹੀ ਹੈ, ਜੋ ਰੈਂਡਮ ਸਰਵੇ ਆਪਾਂ ਫੇਸਬੁੱਕ ਤੇ ਵੇਖਦੇ ਆ ਜਾਂ ਟੀਵੀ ਨੈਟਵਰਕ ਤੇ ਵੇਖਦੇ ਆ। ਤੁਹਾਡਾ ਕੀ ਕਹਿਣਾ? ਸਹੀ ਕਹਿ ਰਹੇ ਆ, ਮਤਲਬ ਲੀਡਿੰਗ ਤਾਂ ਅੱਗੇ ਆਮ ਆਦਮੀ ਪਾਰਟੀ ਹੀ ਹੈ ਤੇ ਕਾਂਗਰਸ ਟੱਕਰ ਟੱਕਰ ਦੋ ਬੰਦਿਆਂ ਦੀ ਹੀ ਹੈ ਬਸ, ਬਾਕੀ ਚਾਂਸ ਦੇਖੀਏ ਤਾਂ ਆਮ ਆਦਮੀ ਪਾਰਟੀ ਜ਼ਿਆਦਾ ਨੇ। ਆਮ ਆਦਮੀ ਪਾਰਟੀ ਦੇ ਚਾਂਸ ਜ਼ਿਆਦਾ ਨੇ ਲੋਕ ਕਹਿੰਦੇ ਪਏ ਆ। ਪਿੰਡ ਕਿਹੜਾ ਤੇਰਾ ਬਾਈ? ਪਿੰਡ ਸ਼ਹਿਰ ਲੁਧਿਆਣਾ। ਲੁਧਿਆਣੇ ਸ਼ਹਿਰ ਤੋਂ? ਠੀਕ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਹੀ ਰਾਹੁਲ ਗਾਂਧੀ ਆਏ ਸੀ, ਉੱਥੇ ਐਲਾਨ ਕਰਕੇ ਗਏ ਹੈ। ਇਹ ਝਾੜੂ ਦੀ ਹਵਾ ਤੂੰ ਕਿਉਂ ਸੋਚਦਾ? ਤੇਰੀ ਉਮਰ ਕਿੰਨੀ ਪਹਿਲੇ ਇਹ ਦੱਸ। 17। 17 ਸਾਲ ਹਾਲੇ ਤੂੰ ਐਲੀਜੀਬਲ ਨਹੀਂ ਹੋਇਆ ਵੋਟ ਕਰਨ ਦੇ ਲਈ, ਹੈ ਨਾ? ਤੁਸੀਂ ਐਂ ਕਿਉਂ ਸੋਚਦੇ ਹੋ ਕਿ ਝਾੜੂ ਜਿਹੜਾ ਹੈਗਾ ਉਹਦੀ ਹਵਾ ਹੈਗੀ, ਲੋਕ ਉਹਦੇ ਪਾਸੇ ਜ਼ਿਆਦਾ ਉਹਨਾਂ ਦਾ ਲਗਾਵ ਹੈ ਜਾਂ ਇਨਕਲਾਈਨ ਨੇ? ਲੋਕਾਂ ਨੇ ਬਹੁਤ ਸੁਣਿਆ ਦਿੱਲੀ 'ਚ ਕਿ ਤਰੱਕੀਆਂ ਕੀਤੀਆਂ ਝਾੜੂ ਨੇ ਕੇਜਰੀਵਾਲ ਜੀ ਨੇ, ਤਾਂ ਲੋਕਾਂ ਦੀ ਆਪੇ ਇੱਕ ਮੈਂਟੈਲਿਟੀ ਬਦਲ ਜਾਂਦੀ ਹੈ ਚੀਜ਼ ਦੇ ਕੇ ਕਿ ਹਾਂ ਉਹਨੇ ਕੁਛ ਕੀਤਾ। ਘਰਦੇ ਵੀ ਤੁਹਾਡੇ ਇਹੀ ਮੰਨਦੇ ਆ? ਇਹੀ ਮੰਨਦੇ ਆ ਜੀ, ਇਹੀ ਮੰਨਦੇ ਆ। ਜਦੋਂ ਝਾੜੂ ਪੰਜਾਬ ਦੇ ਵਿੱਚ ਨਹੀਂ ਸੀਗੀ, ਉਸ ਤੋਂ ਪਹਿਲਾਂ ਘਰਦੇ ਫਿਰ ਕਿੱਧਰ ਨੂੰ ਜਾਂਦੇ ਸੀ? ਉਸ ਤੋਂ ਪਹਿਲਾਂ ਸੋਚਦੇ ਹੁੰਦੇ ਸੀ ਕਿ ਕਾਸ਼ ਝਾੜੂ ਆ ਜੇ। ਉਸ ਤੋਂ ਪਹਿਲਾਂ ਸੋਚ ਹੁੰਦੀ ਸੀ ਕਿ ਝਾੜੂ ਆ ਜਾਵੇ, ਕਿ ਤੀਜਾ ਧਿਰ ਖੜਾ ਹੋਣਾ ਜੇ। ਭਾਜਪਾ ਸੀਗਾ ਪਹਿਲਾਂ, ਭਾਜਪਾ ਸੀਗਾ ਕਿ ਭਾਜਪਾ ਜਾਂਦਾ, ਭਾਜਪਾ ਲੇਕਿਨ ਨਹੀਂ ਬਣ ਪਾਇਆ ਉਹਦਾ ਸੀਐਮ, ਤਾਂ ਉਹ ਮੁੱਖ ਮੰਤਰੀ ਬਣ ਗਿਆ ਮੋਦੀ। ਲੇਕਿਨ ਫਿਰ ਵੀ ਪੰਜਾਬ 'ਚ ਕਾਂਗਰਸ ਰਾਜ ਰਿਹਾ ਤਾਂ ਹਜੇ ਕਾਂਗਰਸ ਤੋਂ ਪਰੇਸ਼ਾਨ ਹੋ ਚੁੱਕੇ ਹੋਏ ਸਾਰੇ। ਨਵਜੋਤ ਸਿੰਘ ਸਿੱਧੂ ਦੇ ਭਾਸ਼ਣ ਸੁਣਦਾ ਹੁਣ? ਨਹੀਂ, ਉਹ ਕਦੇ ਨਹੀਂ ਸੁਣੇ। ਨਹੀਂ ਕਦੇ ਨਹੀਂ ਸੁਣੇ, ਉਹਦੇ ਸਾਹਮਣੇ ਵੀ ਨਹੀਂ ਆਏ ਇੰਸਟਾਗ੍ਰਾਮ ਤੇ ਇਦਾਂ ਕਰਦੇ। ਅੱਜ ਕੱਲ੍ਹ ਤਾਂ ਉਹ ਰੀਲ ਜੀਆਂ ਬਣ ਜਾਂਦੀਆਂ ਹੈਗੀਆਂ ਉਹ ਸੋਨੀ ਟੀਵੀ ਤੇ। ਸੋਨੀ ਟੀਵੀ ਤੇ ਸੁਣ, ਠੋਕੋ ਤਾਲੀ। ਅੱਛਾ, ਬਸ ਇੱਕੋ ਚੀਜ਼ ਪਤਾ ਸਿੱਧੂ ਸਾਹਿਬ ਦੀ, ਚੰਨੀ ਸਾਹਿਬ ਦੀ ਕੀ ਪਤਾ? ਚੰਨੀ ਸਾਹਿਬ ਦੀ ਉਹਨਾਂ ਨੇ ਪਟਾਕੇ ਵੇਚੇ ਆ ਤੇ ਹੁਣ 169 ਕਰੋੜ ਦੀ ਪ੍ਰੋਪਰਟੀ ਹੈ, ਬਸ ਇਹ ਸੁਣਿਆ ਮੈਂ ਤਾਂ। ਉਹਨਾਂ ਨੇ ਪਟਾਕੇ ਵੇਚੇ ਆ ਤੇ 169 ਕਰੋੜ ਦੀ ਉਹਨਾਂ ਦੀ ਪ੍ਰਾਪਰਟੀ ਹੈ, ਇਹ ਕਿੱਥੋਂ ਸੁਣ ਲਿਆ? ਅਖਬਾਰ 'ਚ ਪੜ੍ਹਿਆ ਸੀ ਮੈਂ। ਚੰਗੀ ਗੱਲ, ਅਖਬਾਰ ਵੀ ਪੜ੍ਹਦਾ, ਇੰਸਟਾ ਜਨਰੇਸ਼ਨ ਜਿਹੜੀ ਅਖਬਾਰ ਵੀ ਪੜ੍ਹਦੀ ਹੈ, ਵਧੀਆ ਗੱਲ ਹੈ। ਹੋਰ ਕਿਹੜਾ ਲੀਡਰ ਕਿਹੜਾ ਪਸੰਦ ਆ ਬਾਈ ਤੈਨੂੰ? ਤੂੰ 17 ਸਾਲ ਦੀ ਤੇਰੀ ਉਮਰ ਹੈ, ਤੈਨੂੰ ਲੀਡਰ ਕਿਹੜਾ ਪਸੰਦ ਆ ਪੰਜਾਬ ਦਾ? ਭਗਵੰਤ ਮਾਨ। ਭਗਵੰਤ ਮਾਨ, ਤੂੰ ਕੱਟੜ ਆਮ ਆਦਮੀ ਪਾਰਟੀ ਫੈਨ ਹੈ, ਝਾੜੂ ਫੈਨ ਆ ਤੂੰ? ਆਹੋ ਫੈਨ ਆ ਝਾੜੂ ਦੀ, ਉਹਨੇ ਐਜੂਕੇਸ਼ਨ ਫਰੀ ਕੀਤੀ ਹੋਈ ਹੈ, ਫੈਨ ਤਾਂ ਹੋਵਾਂਗੇ ਆਪ ਹੀ। ਦਿੱਲੀ 'ਚ ਐਜੂਕੇਸ਼ਨ ਫਰੀ ਹੈ ਸਰਕਾਰੀ ਗਵਰਨਮੈਂਟ ਸਕੂਲ 'ਚ। ਚਲੋ, ਅਲੱਗ ਅਲੱਗ ਤਰੀਕੇ ਦੇ ਨਾਲ ਲੋਕਾਂ ਦੀਆਂ ਅਲੱਗ ਅਲੱਗ, ਚੰਨੀ ਸਾਹਿਬ ਐਲਾਨ ਕਰਤਾ ਉਹਨਾਂ ਨੇ ਰਾਹੁਲ ਗਾਂਧੀ, ਕਹਿੰਦੇ ਐਤਕੀ ਉਮੀਦਵਾਰੀ ਚੰਨੀ ਸਾਹਿਬ ਦੇ ਹੱਥ 'ਚ ਹੈ, ਸੀਐਮ ਕੈਂਡੀਡੇਟ ਹੋਣੇ। ਕੀ ਲੱਗਦਾ ਪੰਜਾਬ ਦੀ ਸਿਆਸਤ 'ਚ ਕੀ ਫਰਕ ਪੈਣ ਜਾ ਰਿਹਾ? ਲੋਕ ਕਹਿੰਦੇ ਆਮ ਆਦਮੀ ਪਾਰਟੀ ਦੀ ਜ਼ਿਆਦਾ ਹੋਵੇ। ਹਾਂਜੀ ਹਾਂਜੀ, ਬਿਲਕੁਲ ਜੀ, ਆਮ ਆਦਮੀ ਵੈਸੇ ਮੌਕਾ ਦੇਣਾ ਵੀ ਚਾਹੀਦਾ ਆਮ ਆਦਮੀ ਨੂੰ, ਹੈ ਨਾ, ਉਹਨਾਂ ਨੂੰ ਪਰਖ ਲਿਆ। ਮੈਨੂੰ ਇੱਕ ਲੋਕਾਂ ਦੀ ਸਮਝ ਨਹੀਂ ਆਉਂਦੀ, ਜਦੋਂ ਬੰਦਾ ਇੱਕ ਬੰਦੇ ਮੰਨ ਲਓ ਆਪਾਂ ਕਿਸੇ 'ਤੇ ਯਕੀਨ ਕੀਤਾ, ਬੰਦੇ ਨੇ ਇੱਕ ਵਾਰੀ ਯਕੀਨ ਤੋੜਦਾ, ਹੈ ਨਾ, ਮਹੀਨੇ ਯਕੀਨ ਕੀਤਾ, ਬੰਦੇ ਨੇ ਯਕੀਨ ਤੋੜਦਾ ਵਾ, ਦੂਜੀ ਵਾਰ ਉਹਦੇ 'ਤੇ ਬਿਲੀਵ ਨਹੀਂ ਕਰਦੇ। ਬਟ ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ, 70 ਸਾਲ, ਇੰਨੇ ਸਾਲ ਹੋ ਗਿਆ, ਇੰਨੀ ਵਾਰੀ ਉਹ ਯਕੀਨ ਤੋੜਦੇ ਆ, ਦੁਬਾਰਾ ਉਹਨਾਂ 'ਤੇ ਯਕੀਨ ਬਣਾ ਕਿਉਂ ਲੈਂਦੇ ਆ? ਥੋੜ੍ਹਾ ਆਹ ਹੁਣ ਚੰਨੀ ਸਾਹਿਬ ਵੀ ਇਹੀ ਕਹਿੰਦੇ, ਕਹਿੰਦੇ ਮੈਂ ਵੀ ਆਮ ਕਰਦਾ ਹੀ ਹਾਂ, ਮੈਂ ਵੀ ਆਮ ਘਰਾਂ 'ਚ ਪਲਿਆ, ਮੈਂ ਵੀ ਗਰੀਬੀ ਦੇਖੀ ਹੈ, ਮੈਂ ਵੀ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ। ਇਹ ਫੈਕਟਰ ਤੁਹਾਨੂੰ ਲੱਗਦਾ ਕੰਮ ਕਰੇਗਾ ਜਦੋਂ ਆਮ ਆਦਮੀ ਪਾਰਟੀ ਸਾਹਮਣੇ ਆ? ਨਹੀਂ ਬਿਲਕੁਲ, ਐਕਚੁਅਲੀ ਦੇਖੋ ਜੀ, ਇਹਨਾਂ ਨੂੰ ਚਲੋ ਕਾਂਗਰਸ ਨੇ ਪਹਿਲਾਂ ਇਹਨਾਂ ਨੂੰ ਮੌਕਾ ਦਿੱਤਾ, ਇਹਨਾਂ ਕੋਲ ਦਿਨ ਸੀਗੇ, ਬਟ ਉਹ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਜਸਟ ਐਲਾਨ ਹੀ ਕਰਿਆ, ਕੰਮ ਤਾਂ ਕੋਈ ਕਰਕੇ ਦਿਖਾਇਆ ਹੀ ਨਹੀਂ। ਮਤਲਬ ਅਗਰ ਕੰਮ ਕੀਤੇ ਹੋਣ ਤਾਂ ਬੰਦਾ ਉਹਦੇ 'ਤੇ ਬਿਲੀਵ ਕਰੇ ਕਿ ਯਾਰ ਇੰਨੇ ਟਾਈਮ ਦੇ ਵਿੱਚ ਕੰਮ ਕਰਨ ਨੂੰ ਤਾਂ ਬੰਦਾ ਚੇਂਜ ਲਿਆਉਣਾ ਤਾਂ ਬੰਦਾ ਇੱਕ ਦਿਨ 'ਚ ਵੀ ਲਿਆ ਦਿੰਦਾ, ਬਟ ਉਹ ਬੰਦੇ ਨੂੰ ਇੰਨੇ ਦਿਨ ਦਿੱਤੇ, ਫਿਰ ਵੀ ਉਹ ਬੰਦੇ ਨੇ 111 ਦਿਨਾਂ ਦੇ ਵਿੱਚ ਕੁਛ ਰਲ ਗਿਆ ਜੀ ਆ ਗਏ। ਮੈਂ ਕਿਹਾ ਕੈਪਟਨ ਬੀਜੇਪੀ ਦੇ ਰਲ ਗਏ ਜੀ ਆ ਗਏ, ਮੈਂ ਕਿਹਾ ਚੰਗਾ ਹੈ ਮਾੜਾ ਆ, ਹੈਂ ਚੰਗਾ ਹੈ ਮਾੜਾ ਆ? ਨਹੀਂ ਮਾੜਾ ਤੇ ਚੰਗਾ ਤਾਂ ਹੈ, ਉਹ ਹੋਇਆ ਨਹੀਂ, ਤੁਹਾਨੂੰ ਆਪ ਸਿਆਣੇ ਵਿਆਣੇ ਤੁਸੀਂ ਸਮਝਦੇ ਚੰਗਾ ਹੈ ਮਾੜਾ ਆ? ਭਾਜਪਾ 'ਚ ਚੱਲ ਗਏ? ਨਹੀਂ, ਇੰਨੀ ਮੇਰੀ ਗੱਲ ਸੁਣ, ਇੰਨੀ ਵਾਰੀ ਪਹਿਲਾਂ ਬਾਦਲ ਜਿੱਤੇ ਆ, ਕੈਪਟਨ ਜਿੱਤੇ ਆ, ਸਾਰੀ ਸਰਕਾਰ ਜਿੱਤੀ ਹੈ, ਸਭ ਕੁਝ ਹੋਇਆ, ਪਰ ਇਹਨਾਂ ਨੇ ਨਾ ਪਰ ਉਹ ਗੱਲਬਾਤ ਨਹੀਂ ਕੀਤੀ। ਇਹਨਾਂ ਗੱਲਬਾਤ ਕੌਣ ਬਣਾਏਗਾ ਐਤਕੀ? ਗੱਲਬਾਤ ਦੇਖ ਦਿਓ ਨਾ, ਜੇ ਆਮ ਵਾਲੇ ਆਉਣਗੇ ਜਾਂ ਝਾੜੂ ਵਾਲੇ, ਉਹਨੇ ਦੋਨੇ ਹੈਗੀ ਗੱਲ, ਝਾੜੂ ਝਾੜੂ। ਹਾਂ, ਚੰਨੀ ਸਾਹਿਬ ਕਹਿੰਦੇ, ਕਹਿੰਦੇ ਮੈਂ ਵੀ ਆਮ ਕਰਦਾ ਬੰਦਾ, ਉਹ ਵੀ ਚੱਲ ਆਮ ਕਰਦਾ ਬੰਦਾ, ਠੀਕ ਹੈ ਤੁਹਾਡੀ ਗੱਲ, ਬੰਦਾ ਠੀਕ ਹੈ, ਪਰ ਦੇਖੋ ਹੁਣ ਸਰਕਾਰ ਦੇਖੋ ਨੀ, ਵੋਟਾਂ ਦੇ ਸਿਰ ਤੇ ਹੈ ਜੋ ਕਿੱਦੀ ਧਿਆਨ ਦੀ ਮੰਨਦੇ ਹੋ ਹਵਾ ਝਾੜੂ ਦੀ ਹੈ? ਹਾਂ, ਉਮੀਦ ਤੁਹਾਨੂੰ ਝਾੜੂ ਤੋਂ ਹੈਗੀ ਹੈ? ਨਹੀਂ ਝਾੜੂ ਹੈਗੇ ਕਿਸੇ ਗੱਲ ਨਹੀਂ, ਪਰ ਉੱਦਾਂ ਹੀ ਸੈਂਟਰ ਦੇ ਮੁਲਾਇਮ ਆ, ਰੇਲਵੇ ਗੌਰਮੈਂਟ ਦੇ, ਅਸੀਂ ਕੁਛ ਚੱਕਰ ਨਹੀਂ ਹੈਗੀ, ਪਰ ਅਸੀਂ ਜਦੋਂ ਸ਼ੁਰੂ ਤੋਂ ਵੋਟ ਪਾਏ ਨਾ, ਅਸੀਂ ਕਾਂਗਰਸ ਨੂੰ ਪਾਈਏ। ਬਾਈ ਯਾਰ ਇੱਕ ਗੱਲ ਦੱਸੋ, ਸਿਆਸਤ 'ਤੇ ਤੁਸੀਂ ਸਾਰੇ ਨੌਜਵਾਨ ਹੋ, ਯੰਗ ਹੋ ਯਾਰ ਤੁਸੀਂ ਸਾਰੇ, ਹੈ ਮੈਂ ਅਕਸਰ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਸਿਆਸਤ 'ਤੇ ਗੱਲ ਕਰਨ ਤੋਂ ਲੋਕ ਭੱਜਦੇ ਕਿਉਂ ਹੈ? ਆਹ ਪਿੱਛੇ ਵੀ ਗਿਣਵੇਂ ਚੁਣਵੇਂ ਬੰਦੇ ਹੈਗੇ ਜਿਨ੍ਹਾਂ ਨੇ ਗੱਲ ਕੀਤੀ ਹੈ, ਇਹਦੀ ਵਜ੍ਹਾ ਕੀ ਹੈ? ਸਰ ਜਿਹੜਾ ਦੇਖੋ ਸਾਡਾ ਐਜੂਕੇਸ਼ਨ ਸਿਸਟਮ ਆ ਨਾ, ਉਹ ਜਮ੍ਹਾਂ ਗਿਰਿਆ ਹੋਇਆ। ਤੁਸੀਂ ਇੱਥੇ 100 ਜਣਿਆਂ ਤੋਂ ਸਰਵੇ ਕਰਾਓ,
ठीक है जी, जिहड़ियां साडियां सरकारां ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਜਾਤ ਪਾਤ 'ਤੇ ਧਰਮ 'ਤੇ ਲੜਾ ਕੇ ਰੱਖਦੀਆਂ। ਕੋਈ ਇਸ ਤਰ੍ਹਾਂ ਦੀ ਅੱਜ ਤੱਕ ਸਰਕਾਰ ਨਹੀਂ ਆਈ ਜਿਸ ਨੇ ਸਾਨੂੰ ਕਿਹਾ ਹੋਵੇ ਵੀ ਅਸੀਂ ਤੁਹਾਨੂੰ ਐਜੂਕੇਸ਼ਨ ਦੇਵਾਂਗੇ, ਤੁਸੀਂ ਪੜ੍ਹ ਲਿਖ ਕੇ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰੋ। ਸਿਰਫ ਇੱਕੋ ਪਾਰਟੀ ਆਈ ਹੈ ਅਤੇ ਮੈਂ ਗਰਵ ਕਰਦਾ ਕਿ ਮੈਂ ਆਮ ਆਦਮੀ ਪਾਰਟੀ ਨੂੰ ਫੋਲੋ ਕਰਦਾ ਜੋ ਕਿ ਸਾਡੇ ਕੇਜਰੀਵਾਲ ਨੇ ਦਿੱਲੀ। ਆਮ ਆਦਮੀ ਪਾਰਟੀ ਦੇ ਵਰਕਰ ਹੋ ਜਾਂ ਸਪੋਰਟ ਕਰਦੇ ਹੋ ਬਾਰੋ ਬਾਰ? ਸਪੋਰਟ ਕਰਦਾ ਜੀ, ਵਰਕਰ ਹਜੇ ਆਇਆ ਨੀਗਾ, ਵਰਕਰ ਦੇ ਵਿੱਚ ਦੇਖੋ ਅਸੀਂ ਅਗਾਂਹ ਟਾਈਮ ਆਊਗਾ ਤਾਂ ਆਵਾਂਗੇ। ਇੱਕੋ ਇੱਕ ਸਾਡਾ ਮਤਲਬ ਕਿ ਦੇਸ਼ ਦਾ ਇਨਸਾਨ ਹੋਇਆ ਜਿਹਨੇ ਆਪਦੀ ਨੌਕਰੀ ਛੱਡ ਕੇ ਅਤੇ ਇੱਕ ਮਤਲਬ ਕਿ ਇਸ ਸਿਸਟਮ ਦੇ ਵਿੱਚ ਆਇਆ ਅਤੇ ਸਭ ਦੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਮੈਂ ਤੁਹਾਨੂੰ ਐਜੂਕੇਸ਼ਨ ਦਿਆਂਗਾ। ਕੋਈ ਇਸ ਤਰ੍ਹਾਂ ਦਾ ਮੰਤਰੀ ਨਹੀਂ ਹੈ ਜਿਹੜਾ ਕਿ ਆਪਦੇ ਪੈਰ 'ਤੇ ਕੁਹਾੜੀ ਮਾਰੇ, ਕਿ ਜਿਹੜਾ ਲੋਕਾਂ ਨੂੰ ਇਹ ਸਿਖਾਵੇ ਵੀ ਤੁਸੀਂ ਰੋਜ਼ਗਾਰ ਕਿਵੇਂ ਪੈਦਾ ਕਰਨੇ ਆ, ਕਿਵੇਂ ਲੋਕਾਂ ਨੂੰ ਰੋਜ਼ਗਾਰ ਦੇਣਾ। ਕੋਈ ਇਸ ਤਰ੍ਹਾਂ ਤੁਸੀਂ ਮੈਨੂੰ ਮੰਤਰੀ ਦੱਸ ਦਿਓ ਜਾਂ ਕੋਈ ਇਸ ਤਰ੍ਹਾਂ ਇਨਸਾਨ ਦੱਸ ਦਿਓ। ਜਿਹੜੇ ਵਿਰੋਧੀ ਕਹਿੰਦੇ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਹਾਈਕਮਾਂਡ ਤਾਂ ਦਿੱਲੀ 'ਚ ਬੈਠੀ ਆ, ਰਿਮੋਟ ਕੰਟਰੋਲ ਤਾਂ ਦਿੱਲੀ 'ਚ ਬੈਠੇ ਚੱਲਣਾ, ਇੱਥੇ ਕਿਵੇਂ ਫਿਰ ਪੰਜਾਬ ਦਾ ਵਿਕਾਸ ਹੋ ਜਾਏਗਾ? ਤੁਸੀਂ ਮੈਨੂੰ ਇਹ ਦੱਸੋ, ਕੋਈ ਵੀ ਪਾਰਟੀ ਹੈ ਉਹ ਕਿਤੋਂ ਨਾ ਕਿਤੋਂ ਤਾਂ ਸ਼ੁਰੂਆਤ ਕਰਦੀ ਹੈ। ਇਸ ਇਨਸਾਨ ਨੇ ਕੀ ਹੋਇਆ ਜੇ ਦਿੱਲੀ ਦਾ ਹੈਗਾ, ਇਹਨੇ ਦਿੱਲੀ ਤੋਂ ਸ਼ੁਰੂਆਤ ਕੀਤੀ ਪਾਰਟੀ ਦੀ। ਹੁਣ ਅਕਸਰ ਜਿਹੜਾ ਰੁੱਖ ਹੁੰਦਾ ਉਹਦੀ ਜੜ੍ਹ ਕਿਤੋਂ ਨਾ ਕਿਤੋਂ ਤਾਂ ਲਾਈ ਜਾਂਦੀ ਹੈ, ਉਹਨੇ ਫਿਰ ਜੋ ਥੱਲੋਂ ਜੜ੍ਹ ਦੇ ਵਿੱਚੋਂ ਪਾਣੀ ਚੱਕਣਾ, ਫਿਰ ਹੀ ਉਹਨੇ ਆਪਦੀਆਂ ਬ੍ਰਾਂਚਾਂ ਜਿਹੜੀਆਂ ਖਿਲਾਰਨੀਆਂ, ਫਿਰ ਹੀ ਜਾ ਕੇ ਉਹਨੂੰ ਫਲ ਲੱਗਣਾ। ਕੋਈ ਵੀ ਐਸੀ ਪਾਰਟੀ ਦੱਸ ਦਿਓ ਜਿਹੜੀ ਦਿੱਲੀ ਤੋਂ ਸ਼ੁਰੂਆਤ ਨਾ ਕਰਦੀ ਹੋਵੇ। BJP ਹੈ, ਮੋਦੀ ਚਲਾਉਂਦਾ, ਕਾਂਗਰਸ ਹੈ, ਸੋਨੀਆ ਗਾਂਧੀ ਅਤੇ ਰਾਹੁਲ ਚਲਾ ਰਹੇ ਨੇ, ਤੁਸੀਂ ਦੱਸੋ ਫਿਰ ਕਿਹੜੀ ਪਾਰਟੀ ਜਿਹੜੀ ਦਿੱਲੀ। ਕੈਪਟਨ ਸਾਹਿਬ ਨੇ PLC ਪੰਜਾਬ ਤੋਂ ਸ਼ੁਰੂ ਕੀਤੀ ਹੈ, ਫਿਰ ਕੀ ਹੋਇਆ? ਪਰ ਸਾਨੂੰ ਉਸ ਚੀਜ਼ ਦਾ ਫਾਇਦਾ ਕੋਈ ਨਹੀਂ ਹੋਇਆ। ਕਈ ਵਾਰੀ ਘਰ ਵਾਲੇ ਕਹਿੰਦੇ ਹੁੰਦੇ ਨਾ, ਜੇਕਰ ਖੇਤ ਨੂੰ ਉਹਦੀ ਵਾੜ ਹੀ ਖਾਣ ਲੱਗ ਪਏ ਤਾਂ ਖੇਤ ਕਦੇ ਵੀ ਨਹੀਂ ਪ੍ਰਫੁੱਲਿਤ ਨਹੀਂ ਹੁੰਦਾ ਹੈਗਾ। ਤੁਸੀਂ ਸਾਰੇ ਸਹਿਮਤ ਹੋ ਭਾਈ ਸਾਹਿਬ ਦੀ ਗੱਲਾਂ ਚੰਗੀਆਂ ਕੀਤੀਆਂ, ਐਜੂਕੇਸ਼ਨ ਸਿਸਟਮ ਬਾਰੇ ਗੱਲ ਕੀਤੀ ਹੈ? 100% ਸਹਿਮਤ ਆ। ਕਿਤੇ ਫੋਨ ਤੇ ਕਹਿ ਰਹੇ 100%, ਨਹੀਂ ਕਿਵੇਂ ਕਰ ਲਓ ਗੱਲ ਤੁਸੀਂ ਦੱਸੋ। ਹਾਂਜੀ ਬਿਲਕੁਲ ਸਰ, ਐਕਚੁਅਲੀ ਕੀ ਹੈ ਕਿ ਜਿੰਨੀ ਦੇਰ ਤੱਕ ਆਪਾਂ ਐਜੂਕੇਟਡ ਹੀ ਨਹੀਂ ਹੋਵਾਂਗੇ, ਆਪਾਂ ਨੂੰ ਆਪਣੇ ਲੋਅ ਹੀ ਨਹੀਂ ਪਤਾ ਲੱਗਣਗੇ, ਆਪਾਂ ਨੂੰ ਆਪਣਾ ਪਤਾ ਹੀ ਨਹੀਂ ਲੱਗੇਗਾ ਆਪਾਂ ਗਰੋ ਲਾਈਫ 'ਚ ਗਰੋ ਕਿੱਦਾਂ ਕਰਨਾ, ਉਹ ਬੰਦਾ ਵਧੀਆ ਇਹ ਮੈਟਰ ਨਹੀਂ ਕਰਦਾ ਦਿੱਲੀ ਤੋਂ। ਹੁਣ ਦੇਖੋ ਕਿ ਬੰਦਾ ਜਿੱਥੋਂ ਮਰਜ਼ੀ ਹੋਵੇ, ਦਿੱਲੀ ਦਾ ਚਲੋ ਇਹ ਤਾਂ ਫਾਇਦਾ ਹੈਗਾ ਕਿ ਦਿੱਲੀ 'ਚ ਐਜੂਕੇਟਡ ਪਰਸਨ ਹੈ, ਐਜੂਕੇਟਡ ਬੰਦਾ, ਮਤਲਬ ਐਜੂਕੇਸ਼ਨ ਪੰਜਾਬ 'ਚ ਦਿੱਲੀ 'ਚ ਬਹੁਤ ਫਰਕ ਹੈ, ਦਿੱਲੀ 'ਚ ਐਜੂਕੇਸ਼ਨ ਦਾ ਲੈਵਲ ਬਹੁਤ ਹਾਈ ਹੈ, ਚਲੋ ਉੱਥੋਂ ਬੰਦਾ ਇੱਕ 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 ਪੁਆਇੰਟ ਇਹ ਵੀ ਲੋਕ ਰੱਖਦੇ ਯਾਰ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਰਨਾ ਕਿ ਨੌਕਰੀਆਂ ਹੀ ਨਹੀਂ ਹੈਗੀਆਂ, ਤੁਹਾਨੂੰ ਲੱਗਦਾ ਕਿ ਨੌਕਰੀਆਂ ਜਾਂ ਅਨਇੰਪਲੋਇਮੈਂਟ ਜਿਹੜਾ ਰੇਟ ਹੈਗਾ ਪੰਜਾਬ ਦੀ ਗੱਲ ਕਰਾਂਗਾ ਮੈਂ, ਵੈਸੇ ਤਾਂ ਇੰਡੀਆ ਦੇ ਵਿੱਚ ਹੀ ਇਨਫਲੇਸ਼ਨ ਰੇਟ ਵੀ ਵਧਿਆ ਪਿਆ, ਲੱਗਦਾ ਅਨਇੰਪਲੋਇਮੈਂਟ ਰੇਟ ਦੇ ਉੱਤੇ ਕਾਬੂ ਪਾਏਗੀ ਜੇ ਕੋਈ ਵੀ ਸਰਕਾਰ ਬਣਦੀ ਹੈ? ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ, ਮੈਂ ਆਮ ਆਦਮੀ ਪਾਰਟੀ ਤੋਂ ਪੁੱਛ ਲੈਂਦਾ। ਦੇਖੋ ਜੀ, ਇਹ ਅਗਰ ਤੁਸੀਂ ਅਨਇੰਪਲੋਇਮੈਂਟ ਦੀ ਗੱਲ ਕਰ ਰਹੇ ਹੋ ਤਾਂ ਸਾਡੇ ਮਨੀਸ਼ ਸਿਸੋਦੀਆ ਜੀ ਹੈਗੇ ਆ ਜਿਹੜੇ ਕਿ ਉੱਥੇ ਉਪ ਮੁੱਖ ਮੰਤਰੀ ਆ, ਉਹ ਐਜੂਕੇਸ਼ਨ ਸਿਸਟਮ ਨੂੰ ਇਸ ਤਰ੍ਹਾਂ ਦਾ ਬਣਾ ਰਿਹਾ ਕਿ ਸਾਨੂੰ ਜਿਹੜਾ ਕਿ ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਪੜ੍ਹਾਈ ਉੱਥੇ ਉਹ ਦੇ ਰਹੇ ਆ, ਇਹ ਇਕੱਲੀਆਂ ਨੌਕਰੀਆਂ ਲਈ ਆਪਾਂ ਕੰਮ ਨਹੀਂ ਕਰਨਾ, ਇਸ ਦੇਸ਼ ਦੇ ਵਿੱਚ ਅਸੀਂ ਰੋਜ਼ਗਾਰ ਕਿਵੇਂ ਪੈਦਾ ਕਰਨੇ ਆ, ਇਸ ਤਰ੍ਹਾਂ ਦੀ ਐਜੂਕੇਸ਼ਨ ਵੀ ਉਹ ਦੇ ਰਹੇ ਆ, ਤਾਂ ਇਹੀ ਚੀਜ਼ ਸਾਨੂੰ ਦੇਖਣ ਨੂੰ ਪੰਜਾਬ ਦੇ ਵਿੱਚ ਵੀ ਮਿਲੇਗੀ ਆਉਣ ਵਾਲੇ ਟਾਈਮ ਦੇ ਵਿੱਚ। ਹਾਂਜੀ ਭਾਈ ਸਾਹਿਬ, ਤੁਸੀਂ ਗੱਲ ਨਹੀਂ ਕਰੋਗੇ? ਨਹੀਂ ਜੀ, ਜ਼ਰੂਰ ਕਰਾਂਗੇ, ਅਸੀਂ ਸਪੋਰਟ ਆਮ ਆਦਮੀ ਪਾਰਟੀ ਨੂੰ ਕਰਦੇ ਹਾਂ। ਇਹ ਡੱਬਾ ਆਮ ਆਦਮੀ ਪਾਰਟੀ ਵਾਲਿਆਂ ਨੇ ਭਰ ਕੇ ਭੇਜਿਆ, ਉਹਨਾਂ ਨੂੰ ਪਤਾ ਹੀ ਮੈਂ ਆ ਰਿਹਾ, ਇਹ ਬਸ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਜਿੰਨਿਆਂ ਨੂੰ ਮਿਲ ਕੇ ਆ ਸਾਰੇ ਕਹਿੰਦੇ ਝਾੜੂ ਦੀ ਹੋਇਆ, ਇਹ ਵਜ੍ਹਾ ਕੀ ਸਮਝਦੇ ਭਾਈ? ਤੁਸੀਂ ਗੱਲ ਕਰੋ, ਕੀ ਲੱਗਦਾ ਪੰਜਾਬ ਦੇ ਹਾਲਾਤ ਕੌਣ ਸੁਧਾਰ ਸਕਦਾ? ਚੰਨੀ ਸਾਹਿਬ ਨੂੰ ਐਲਾਨ ਕਰਕੇ ਗਏ, ਮੈਂ ਤਾਂ ਕਰਕੇ ਆਇਆ। ਦਿੱਲੀ ਦੇ ਹਾਲਾਤ ਵੇਖ ਕੇ ਤਾਂ ਲੱਗਦਾ ਵੀ ਪੰਜਾਬ ਆਮ ਆਦਮੀ ਪਾਰਟੀ ਸੁਧਾਰੂਗੀ। ਹਾਂਜੀ, ਅਤੇ ਬਾਕੀ ਇਹ ਕੁਦਰਤ ਦਾ ਨਿਯਮ, ਬਦਲਾਅ ਲੋੜ ਹੁੰਦੀ ਆ ਹਰੇਕ ਚੀਜ਼, ਅਤੇ ਬਦਲਾਅ ਦੀ ਇੱਥੇ ਪੰਜਾਬ 'ਚ ਵੀ ਲੋੜ ਹੈ। ਵਿਰੋਧੀ ਕਹਿੰਦੇ ਪਿਛਲੀ ਵਾਰੀ ਵੀ ਆਮ ਆਦਮੀ ਪਾਰਟੀ ਦੀ ਹਵਾ ਬੜੀ ਸੀ ਲੇਕਿਨ ਸਰਕਾਰ ਨਹੀਂ ਬਣਾ ਪਾਏ, ਐਤਕੀ ਕੀ ਲੱਗਦਾ ਤੁਹਾਨੂੰ? ਦੇਖੋ ਜੀ, ਕਿਸੇ ਵੀ ਚੀਜ਼ ਨੂੰ, ਨਵੀਂ ਚੀਜ਼ ਜਦੋਂ ਆਉਂਦੀ ਹੈ ਲੋਕਾਂ ਨੂੰ ਇੱਕ ਸਹਿਮ ਅਤੇ ਇੱਕ ਡਰ ਹੁੰਦਾ, ਜਿਵੇਂ ਕਿ ਪਿਛਲੀ ਵਾਰੀ ਸੀਗਾ। ਜਿਹੜੀਆਂ ਸਾਡੀਆਂ ਸਰਕਾਰਾਂ ਉਹ ਇਸੇ ਚੀਜ਼ 'ਤੇ ਖੇਡਦੀਆਂ ਵੀ ਯਾਰ ਇਹ ਨਵਾਂ ਬੰਦਾ ਆ ਰਿਹਾ, ਪਤਾ ਨਹੀਂ ਕੀ ਕਰ ਦੂਗਾ, ਕੀ ਸਾਡੇ ਦੇਸ਼ ਦੇ ਵਿੱਚ ਕਰੂਗਾ। ਪਿਛਲੀ ਵਾਰੀ ਲੋਕਾਂ ਨੂੰ ਇਸ ਚੀਜ਼ ਦਾ ਡਰ ਸੀ। ਤੁਹਾਨੂੰ ਚੰਨੀ ਤੋਂ, ਸਿੱਧੂ ਤੋਂ, ਕਾਂਗਰਸ ਦੀ ਹੋਰ ਤਮਾਮ ਲੀਡਰਸ਼ਿਪ ਤੋਂ ਜਾਂ ਭਾਜਪਾ ਦੀ ਲੀਡਰਸ਼ਿਪ ਤੋਂ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਇਹੋ ਜਿਹਾ ਕੋਈ ਲੀਡਰ ਨਹੀਂ ਹੈਗਾ ਜੇ ਤੋਂ ਥੋੜ੍ਹੀ ਬਹੁਤ ਉਮੀਦ ਹੋਵੇ? ਤੁਸੀਂ ਸਿਸੋਦੀਆ ਦਾ ਨਾਮ ਗਿਣਾਇਆ, ਤੁਸੀਂ ਕੇਜਰੀਵਾਲ ਦਾ ਨਾਮ ਗਿਣਾਇਆ, ਕੋਈ ਇਹੋ ਜਿਹਾ ਬੰਦਾ ਹੈਗਾ? ਕਾਂਗਰਸ ਵਾਲੇ ਕਹਿੰਦੇ ਆਮ ਆਦਮੀ ਪਾਰਟੀ ਇੱਕ ਪਾਸੇ ਪ੍ਰਚਾਰ ਕਰਦੀ, ਆਮ ਆਦਮੀ ਪਾਰਟੀ ਤਾਂ ਸਾਡਾ ਵੀ ਹੈਗਾ, ਚੰਨੀ ਹੈਗਾ, ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲ ਪੰਜਾਬ ਮਾਡਲ ਹੈਗਾ। ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਜਿਹੜੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਉਹ ਸਿਰਫ ਇੱਕ ਦੂਜੇ ਦੀ ਲੱਤਾਂ ਖਿੱਚਦੇ ਨੇ, ਕੋਈ ਕਿਸੇ ਮੁੱਦੇ 'ਤੇ ਗੱਲ ਨਹੀਂ ਕਰਦਾ। ਤੁਹਾਨੂੰ ਉਮੀਦ ਹੈਗੀ ਚੰਨੀ ਤੋਂ, ਸਿੱਧੂ ਤੋਂ, ਐਤਕੀ ਨਾਮ ਬੜੇ ਇਹ ਹਵਾ 'ਚ ਨਾਮ ਵੀ ਬੜੇ ਗੂੰਜੇ ਆ, ਅਗਰ ਆਉਣਗੇ ਤਾਂ ਦੇਖਾਂਗੇ। ਚੰਨੀ ਸਾਹਿਬ ਨੂੰ ਐਲਾਨ ਕਰਕੇ ਚਲ ਗਏ ਰਾਹੁਲ।
हवा जो कहें पे झाड़ू की बनी है टुटेगी हवा ये देखो हूँ इस तरह है भी मैं तुम्हें अगे भी इस गलते आप गल की कि कोई भी सरकार है वह सानू जाति धर्म से बहुत लड़ाई है उन्होंने की क्या मतलब कि देखो चन्नी साहब एक एससी का पता नहीं बीसी शड्यूल कास्ट चो उठते हैं वह तो ये वो ये विखा रहे हैं भी हाँ जोड़ा छोटे वर्ग के लोग है वो सानू वोट जरूर पाएंगे 32% वोट बैंक जोड़ा है उधर उन्होंने लगाव उधर पर लोग हुण थोड़ा थोड़ा देखो अज के टाइम के हरेक बंदे को मोबाइल है टैक्नोलॉजी जुड़िया है लोग ये चीज़ों देख रहे हैं जिवें आप एक पहला फिल्म वेखी से नायक आई से अनिल कपूर की उसके उन्होंने ये शो किया भी एक अगर मुख्यमंत्री या प्रधानमंत्री चाहे तो 24 घंटे के 24 चीज़ों का सुधार कर सकता तो चन्नी साहब को 111 दिनों की सरकार सी पर उन्होंने कुछ भी नहीं किया सिर्फ ऐलान तो ऐलान मेरे हिसाब से 100 तो उत्ते उन्होंने ऐलान किए पर भुगते 10 भी नहीं किसी लोगों के हकों के और इस बारे में तुम्हें की कहूँ चलो लोगों की उम्मीदा अलग अलग तरीके लोग उम्मीद रखते हैं लेकिन लीडर किन्ना क उम्मीदा तो खरे उतरते हैं ये भी देखने वाली गल होंगी है दूजे डब्बे च आ गए हैं कहाँ जा रहे हो भैया लुधियाना लुधियाना कहाँ के रहने वाले हो वहीं थे लुधियाना ही रहता हूँ लुधियाना के कितने साल हो गए वहाँ पे 25-30 साल हो गए इस बार हवा क्या है आम आदमी पार्टी के लोग कह रहे हैं हवा कोई कह रहा है कांग्रेस की हवा हवा किसकी इस बार अब वोट देखा जाएगा वोट बनी था डी हाँ जी वोट बनी है हाँ वोट बनी है हवा की थी हवा दसन ले लगी हो कोई बात नहीं देते हो जो रही जाओ जा भाई की लगता है कि है पंजाब दे विच सियासत किहड़े पासे दा रुख करेगी दिलचस्पी हैगी सियासत बारे सुनते रहने हो की लगता है पार्टी आएगी आई थिंक सो हवा तो उन्होंने ज्यादा है ना किहड़े इलाके तो लुधियाने किहड़ा सेंट्रल वेस्ट किहड़ा वेस्ट भारत भूषण आशू दा इलाका है ना इधर बैंस वाला आतम नगर की लगता है कि पंजाब दे विच जिवें राहुल गांधी कह के चल गए कि चन्नी दा सीएम चन्नी नूं उन्होंने कैंडीडेट ऐलान करके गए की लगता तुहानूं इहदे दे नाल चीज़ां बदलणगियां नहीं रहेगा सेम मेरे हिसाब नाल तां आप दा ही जोर है ज़्यादा साडे वाल भी उहदा ही है वैसे तां आम आदमी पार्टी अगे आएगी सोचा जावे तां हैगी सियासत च किसे नूं दिलचस्पी गल करन दी पंजाब दीआं चोणां सिंघ साहब आ गईआं तुसीं तां उमर दराज हो हैं ਤੁਸੀਂ ਤਾਂ ਪੁਰਾਣੇ ਇਲੈਕਸ਼ਨ ਵੀ ਦੇਖੇ ਹੋਣੇ ਐਤਕੀ ਕੀ ਲੱਗਦਾ ਪੰਜਾਬ ਦਾ ਕੀ ਬਣੇਗਾ ਪੰਜਾਬ ਦਾ ਇਹ ਬਾਕੀ ਤਾਂ ਸਤਿਗੁਰੂ ਨੂੰ ਪਤਾ ਜੀ ਹੁਣ ਪੋਲੀਟੀਕਲ ਲੀਡਰਾਂ ਦੀਆਂ ਇਹੀ ਜਾਣਨ ਅਦਰਵਾਈਜ਼ ਸਭ ਲੋਕਾਂ ਦੀ ਜ਼ਿਆਦਾਤਰ ਕੋਸ਼ਿਸ਼ ਹੈਗੀ ਹੈ 70% ਤੁਹਾਡੀ ਵੋਟ ਦਾ ਤਾਂ ਤੁਹਾਨੂੰ ਪਤਾ ਯਾਰ ਰੱਬ ਨੂੰ ਪਤਾ ਨਹੀਂ ਨਹੀਂ ਉਹ ਮੈਨੂੰ ਪਤਾ ਹੈ ਜੀ ਆਪ ਨੂੰ ਤੁਹਾਡੇ ਨਾਲ ਨੇ ਹਾਂਜੀ ਠੋਕੇ ਬੋਲੇ ਵਾਲਾ ਇੱਕੋ ਦਾ ਦਾਂਗੇ ਜੀ ਅਸੀਂ ਆਪ ਨੂੰ ਹੀ ਦਾਂਗੇ ਸਾਡੀਆਂ 4 ਮੈਂਬਰ ਘਰ ਦੇ ਸਾਡੇ ਬੱਚੇ ਅਸੀਂ ਕੇਜਰੀਵਾਲ ਨੂੰ ਵੋਟ ਦਾਂਗੇ ਜੀ ਬਸੰਤ ਵੇਖਣਾ ਹੀ ਫਿਰੋਜ਼ਪੁਰ ਹਾਂਜੀ ਅਸੀਂ ਫਿਰੋਜ਼ਪੁਰ ਤੋਂ ਆ ਵੈਸੀ ਖਰੜ 'ਚ ਰਹਿ ਰਹੇ ਹਾਂ ਜੀ ਹਾਂਜੀ ਵੋਟ ਅਸੀਂ ਕੇਜਰੀਵਾਲ ਨੂੰ ਦਾਂਗੇ ਖਰੜ ਤੋਂ ਤਾਂ ਤੁਹਾਨੂੰ ਮੋਲ ਗੰਗਨ ਮਾਨ ਹੈ ਨਾ ਹਾਂਜੀ ਹਾਂਜੀ ਪਰ ਵੋਟ ਅਸੀਂ ਤਾਂ ਫਿਰੋਜ਼ਪੁਰ ਦੀ ਨਾ ਸਾਡੀ ਤੁਹਾਡੇ ਉੱਤੇ ਖਰੜ ਤੋਂ ਤਾਂ ਪੁਰਾਣੇ ਜਿਹੜੇ ਵਿਧਾਇਕ ਚੁਣੇ ਸੀ ਆਮ ਆਦਮੀ ਪਾਰਟੀ ਦੇ ਕੰਵਰ ਸੰਧੂ ਉਹ ਤਾਂ ਚਲ ਗਏ ਸੀਗੇ ਲੋਕ ਕਹਿੰਦੇ ਵਿਕਾਸ ਨਹੀਂ ਹੋਇਆ ਉੱਥੇ ਖਰੜ 'ਚ ਚਲੋ ਜੀ ਇਹਦੇ ਬਾਰੇ ਨਾ ਸਾਨੂੰ ਬਹੁਤਾ ਗਿਆਨ ਨਹੀਂ ਹੈਗਾ ਇਹਨਾਂ ਚੀਜ਼ਾਂ ਬਾਰੇ ਕਿਉਂਕਿ ਸਾਨੂੰ 3 ਸਾਲ ਹੋਏ ਖਰੜ ਗਿਆ ਨੂੰ ਉਹ ਕਹਤਾ ਤੁਸੀਂ ਉਹਨਾਂ ਨੂੰ ਗੱਲ ਨਹੀਂ ਪੂਰੀ ਕਰਨ ਦਿੱਤੀ ਉਹਨਾਂ ਨੇ ਖੁੱਲ੍ਹ ਕੇ ਬੋਲਣਾ ਸੀ ਬਈ ਮੁੱਖ ਦੀ ਗੱਲ ਅਸੀਂ ਨਹੀਂ ਇਕੱਲੇ ਸਮਾਜ ਦੇ ਸਾਰੇ ਲੋਕ ਹੀ ਪੰਜਾਬ 'ਚ ਚੇਂਜ ਚਾਹੁੰਦੇ ਬਦਲਾਓ ਚਾਹੁੰਦੇ ਆ ਅਤੇ ਬਦਲਾਓ ਆਉਣਾ ਜ਼ਰੂਰੀ ਵੀ ਹੈ ਬਦਲਾਵ ਬਦਲਾਵ ਤੁਹਾਨੂੰ ਆਮ ਆਦਮੀ ਪਾਰਟੀ 'ਚ ਨਜ਼ਰ ਆਉਂਦਾ ਕਿ ਬਦਲਾਵ ਲੈ ਕੇ ਆਏਗੀ ਬਿਲਕੁਲ ਸਰ ਚਲੋ ਦੇਖਦੇ ਹਾਂ ਜੀ ਇੱਕ ਵਾਰੀ ਦੇਖਦੇ ਹਾਂ ਕਿਉਂਕਿ 25 ਸਾਲ ਤੋਂ ਇਹੀ ਚੱਲ ਰਿਹਾ ਕਾਂਗਰਸ 'ਤੇ ਲੱਗਦਾ ਬਾਈ ਹਾਂਜੀ ਹਾਂਜੀ ਕੀ ਲੱਗਦਾ ਇੱਧਰ ਜੀ ਆਪਣੇ ਵੈਸੇ ਹੋ ਗਏ ਜਿਵੇਂ ਅੰਕਲ ਜੀ ਹਾਂਜੀ ਇਹ ਨਾ ਦੱਸੋ ਵੋਟ ਕਿਹਨੂੰ ਪਾਣੀ ਐ ਦੱਸ ਦਿਓ ਕਿ ਗੈਰ ਕੀ ਸਿਆਸਤ ਦਾ ਕੀ ਹਾਲ ਕੀ ਨਜ਼ਰ ਆ ਰਿਹਾ ਤੁਹਾਨੂੰ ਹਾਲ ਤਾਂ ਕੁਛ ਨਹੀਂ ਨਜ਼ਰ ਆ ਰਿਹਾ ਇਹੀ ਆ ਰਹੇ ਨਸ਼ੇੜੀ ਸਾਰੇ ਜੋ ਵੀ ਆਉਂਦੇ ਨਸ਼ੇ ਦੇ ਲੱਗੇ ਹੋਏ ਨੇ ਨਸ਼ਾ ਨੁਸ਼ਾ ਬੰਦ ਕਰਨਗੇ ਫਿਰ ਹੀ ਪਤਾ ਲੱਗੇਗਾ ਕਿਹੜਾ ਬੰਦਾ ਬੰਦ ਕਰਾ ਰਿਹਾ ਠੀਕ ਨਹੀਂ ਬਾਕੀ ਨਸ਼ਾ ਵੀ ਇੱਕ ਤੁਹਾਡੇ ਲਈ ਵੱਡਾ ਮੁੱਦਾ ਹੈਗਾ ਉਹ ਹੋਣਾ ਵੀ ਚਾਹੀਦਾ ਸਭ ਤੋਂ ਵੱਡਾ ਉਹੀ ਹੈ ਜੋ ਜਿਹੜਾ ਨਸ਼ਾ ਬੰਦ ਕਰਾ ਸਕਦਾ ਅਸੀਂ ਤਾਂ ਵੋਟ ਉਹਨੂੰ ਹੀ ਪਾ ਸਕਦੇ ਹਾਂ ਬਾਕੀ ਅੱਜ ਤੱਕ ਕੁਛ ਸੋਚਿਆ ਨਹੀਂ ਭਾਈ ਸਾਹਿਬ ਨੇ ਗੱਡੀ 'ਚ ਬਹਿ ਕੇ ਗੂਗਲ ਮੈਪ ਖੋਲਿਆ ਤੁਸੀਂ ਗੱਲ ਕਰੋਗੇ ਥੋੜ੍ਹੀ ਬਹੁਤ ਜੀ ਅਜੋ ਅਸੀਂ ਤਾਂ ਰਾਜਸਥਾਨ ਤੋਂ ਆ ਜੀ ਰਾਜਸਥਾਨ ਤੋਂ ਤੇ ਗੱਡੀ 'ਚ ਮੈਪ ਖੋਲਿਆ ਗੂਗਲ ਮੈਪ ਜਾਣੇ ਰੇਲ ਗੱਡੀ ਦੇ ਪਟਰੀਆਂ ਤੇ ਨਹੀਂ ਨਹੀਂ ਵੇਖਦੇ ਕਿਹੜਾ ਸਟੇਸ਼ਨ ਹੈ ਮੈਂ ਕਿਹਾ ਗੂਗਲ ਮੈਪ ਖੋਲਿਆ ਚਲੋ ਓਹੋ ਹੋਰ ਜੀ ਕਿੱਥੇ ਚੱਲੇ ਤੁਸੀਂ ਮੋਗਾ ਜੀ ਕੀ ਲੱਗਦਾ ਅੱਜ ਕੀ ਸਿਆਸਤ ਦਾ ਕੀ ਬਣੇਗਾ ਸਿਆਸਤ ਦਾ ਦੇਖੋ ਜੀ ਇਹਦਾ
ਆਪਦਾ ਅਲੱਗ ਅਲੱਗ ਹੈ, ਕਿਸੇ ਨੇ ਸੋਚ ਕਿੱਦਾਂ ਕਦੇ ਕਿੱਦਾਂ ਵਾ। ਤੁਹਾਡੀ ਕੀ ਸੋਚ ਹੈ? ਸਾਡੀ ਸੋਚ ਹੈ ਜੀ ਅਕਾਲੀਆਂ ਨੂੰ ਜ਼ਿਆਦਾ ਆਮ ਆਦਮੀ ਆਵੇ ਜੀ। ਅਕਾਲੀ ਇੱਧਰ ਅਕਾਲੀ ਵੀ ਕਹਿੰਦੇ ਪਏ, ਅਕਾਲੀ ਵੀ ਆ ਸਕਦੇ? ਬਿਲਕੁਲ ਆ ਸਕਦੇ। ਕੀ ਡਨ ਹੈ ਇੱਦਾਂ ਕਿ ਅਕਾਲੀ ਦਲ ਵਿਚਾਰ ਹੈ ਜਿਹੜਾ ਜਿਹੜੀਆਂ ਪਾਰਟੀਆਂ ਨੇ? ਬਿਲਕੁਲ ਬਿਲਕੁਲ, ਤੁਸੀਂ ਪੋਲੀਟੀਕਲ ਪਾਰਟੀ ਜੁਆਇਨ ਕਰੋ ਅੰਕਲ। ਨਹੀਂ ਨਹੀਂ ਉਹੀ ਕਹਿੰਦੇ ਬਿਆਨ ਬੜੇ ਬਿਲਕੁਲ ਐਨ ਡਿਪਲੋਮੈਟਿਕ ਬਿਆਨ। ਤੁਸੀਂ ਮੈਨੂੰ ਇਹ ਦੱਸੋ ਤੁਸੀਂ ਅਕਾਲੀਆਂ ਦਾ ਨਾਮ ਲਿੱਤਾ ਪੂਰੀ ਗੱਡੀ ਦੇ ਵਿੱਚ, ਜਿੱਥੋਂ ਜਿੱਥੋਂ ਮੈਂ ਪੁੱਛ ਕੇ ਆ ਸਾਰੇ ਜ਼ਿਆਦਾਤਰ ਝਾੜੂ ਦੇ ਉੱਤੇ ਮੋਹਰ ਲਾਉਂਦੇ, ਹਵਾ ਹੀ ਝਾੜੂ ਦੀ ਕਹਿੰਦੇ। ਮੈਂ ਕਹਿੰਦਾ ਆਮ ਆਦਮੀ ਜਾਂ ਅਕਾਲੀ, ਬਸ ਦੋ ਚਾਰ ਪਾਰਟੀਆਂ ਜਿਹੜੀਆਂ ਜਿੱਤਣਗੀਆਂ ਬਸ। ਇਸ ਵਾਰ ਕਾਂਗਰਸ ਨਹੀਂ ਹੁੰਦੀ ਕਿਉਂਕਿ ਕਾਂਗਰਸ ਨੇ ਇਸ ਵਾਰ ਕੁਛ ਕੀਤਾ ਹੀ ਨਹੀਂ। ਚੰਨੀ ਸਾਹਿਬ ਨੂੰ ਐਲਾਨ ਕਰਕੇ ਕਹਿੰਦੇ ਉਹ ਵੀ ਆਮ ਬੰਦਾ ਹੀ ਹੈ ਸਾਡੇ ਵਾਂਗੂ, ਬਣੇਗੀ ਗੱਲ ਐਦ ਕਿ ਨਹੀਂ? ਨਹੀਂ ਨਹੀਂ ਇਸ ਵਾਰੀ ਉਹ ਨਹੀਂ ਹੁੰਦੇ ਜੀ। ਕਿੱਦਾਂ ਕਿੱਦਾਂ ਕੀਤਾ ਕਿਹੜੀ ਕਿਸੇ ਸਰਕਾਰ ਨੇ ਕੁਛ ਨਹੀਂ ਕੀਤਾ? 111 ਦਿਨਾਂ ਦੀ ਸਰਕਾਰ ਨੇ ਚੰਨੀ ਸਾਹਿਬ ਜੀ ਨੇ ਕੁਛ ਨਹੀਂ ਕੀਤਾ? ਕੁਛ ਨਹੀਂ ਕੀਤਾ, ਚਿੱਟਾ ਉਵੇਂ ਹੀ ਆਈ ਜਾਂਦਾ, ਨਸ਼ਾ ਸਭ ਤੋਂ ਚੱਲੀ ਜਾਂਦਾ, ਮੇਨ ਤਾਂ ਇਹੀ ਵਧਿਆ ਨਾ। ਸਭ ਤੋਂ ਵੱਡੀ ਗੱਲ ਹੈ ਜੀ ਨਸ਼ਾ ਬੰਦ ਕਰ ਦੇਣਾ। ਮੈਡੀਕਲ ਔਰ ਐਜੂਕੇਸ਼ਨ, ਹੋਰ ਕਿਸੇ ਚੀਜ਼ ਦੀ ਪੰਜਾਬ 'ਚ ਜ਼ਰੂਰਤ ਨਹੀਂ ਹੈਗੀ, ਨਾ ਕਿਸੇ ਰਾਸ਼ਨ ਦੀ, ਨਾ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਜਿਹੜਾ ਵੀ ਬੰਦਾ ਕੋਈ ਪੈਸਾ ਕਮਾਉਂਦਾ ਹੈ ਨਾ ਮਿਹਨਤ ਕਰਕੇ, ਉਹਦਾ ਜਾਂ ਤਾਂ ਦਵਾਈਆਂ 'ਚ ਜਾਂਦਾ ਜਾਂ ਉਹਦੀ ਬੱਚਿਆਂ ਦੀ ਪੜ੍ਹਾਈ 'ਚ ਜਾਂਦਾ। ਉਹ ਕਰਜ਼ਾ ਚੱਕ ਕੇ ਵੀ ਬੱਚਿਆਂ ਨੂੰ ਪੜ੍ਹਾਉਂਦਾ ਅਤੇ ਕਰਜ਼ਾ ਚੱਕ ਕੇ ਇਲਾਜ ਵੀ ਕਰਾਉਂਦਾ। ਹੁਣ ਇੱਕ ਚੀਜ਼ ਦੱਸੋ ਅੰਕਲ, ਤੁਸੀਂ ਬੜੀ ਸੋਹਣੀ ਗੱਲ ਕਹੀ ਹੈ, ਤੁਸੀਂ ਪੁਰਾਣੀਆਂ ਪਾਰਟੀਆਂ ਤੋਂ ਦੁਖੀ ਹੋ ਜਾਂ ਨਵੀਂ ਪਾਰਟੀ ਤੋਂ ਤੁਹਾਨੂੰ ਉਮੀਦ ਜ਼ਿਆਦਾ? ਨਵੀਂ ਪਾਰਟੀ ਤੋਂ ਉਮੀਦ ਜ਼ਿਆਦਾ, ਪੁਰਾਣੀ ਪਾਰਟੀਆਂ ਤੋਂ ਦੁਖੀ ਵਧਾਉਂਗੇ ਜੀ। ਇਸੇ ਕਰਕੇ ਹੈ ਕਿਉਂਕਿ ਜੋ ਡਿਵੈਲਪਮੈਂਟ ਚਾਹੀਦੀ ਹੈ ਇਹਨਾਂ ਨੇ ਲੋਕਾਂ ਨੂੰ ਭਿਖਾਰੀ ਬਣਾਇਆ, ਰਾਸ਼ਨ ਦੇ ਕੇ, ਇਹ ਚੀਜ਼ਾਂ ਦੇ ਕੇ, ਲਾਲਚ ਦੇ ਕੇ, ਸਭ ਕੁਛ। ਜਿਹੜੇ ਬੰਦੇ ਦੇ ਘਰ ਅੱਜ ਗਰੀਬ ਬੰਦੇ ਦੇ ਘਰ ਕਣਕ ਪਈ ਹੈ ਜੀ, ਰਾਸ਼ਨ ਪਿਆ ਨਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਕੰਮ 'ਤੇ ਨਹੀਂ ਜਾਂਦਾ, ਉਹਨੂੰ ਐਂ ਮੇਰੇ ਘਰ ਪਿਆ ਹੈ, ਬੇਫਿਕਰ ਹੈ, ਉਹ ਕਹਿੰਦਾ ਟੈਨਸ਼ਨ ਨਹੀਂ, ਕੋਈ ਰੋਟੀ ਮਿਲਦੀ ਪਈ ਨਾ। ਬੱਚਿਆਂ ਨੂੰ ਸਗੋਂ ਸਮਝਾਉਂਦਾ ਹੈ ਵੀ ਖਾਣਾ ਮਿਲ ਰਿਹਾ ਨਾ, ਤਾਂ ਕਿਉਂ ਟੈਨਸ਼ਨ ਲਈ ਹੈ, ਸਭ ਠੀਕ ਹੋ ਜਾਏਗਾ, ਉਹ ਇੰਨੇ ਕਹਿ ਕੇ ਸੰਤੁਸ਼ਟ ਹੈ। ਜੇ ਤੁਹਾਡੇ ਕੋਲ ਸਾਈਕਲ ਹੈ, ਤੁਸੀਂ 20 ਰੁਪਏ ਜੇਬ 'ਚ ਪਾ ਕੇ ਬਾਹਰ ਨਿਕਲ ਜਾਓਗੇ, ਕੋਈ ਗੱਲ ਨਹੀਂ, ਪੈਂਚਰ ਹੋ ਗਿਆ ਤਾਂ 10 ਰੁਪਏ ਲੱਗਣਗੇ, 10 ਚਾਹ ਦੇ ਕੱਪ ਵਾਸਤੇ ਫਿਰ ਵੀ ਹੈ। ਜੇ ਤੁਹਾਨੂੰ ਚਾਹੀਦੀ ਸ਼ਾਮ ਨੂੰ ਦਾਰੂ ਦੀ ਬੋਤਲ, ਤੁਸੀਂ 500 ਹੋਰ ਵੀ ਅਰੇਂਜ ਕਰਨਾ, ਮਿਹਨਤ ਕਰਕੇ ਕਰੋ ਜਿਵੇਂ ਮਰਜ਼ੀ, ਤਾਂ ਤੁਹਾਡੀ ਜ਼ਰੂਰਤ ਤਾਂ ਤੁਸੀਂ ਕਰਨਾ ਹੈ। ਜੇ ਕਾਰ ਹੈ ਤਾਂ ਤੁਹਾਨੂੰ 2000 ਰੁਪਇਆ ਜੇਬ 'ਚ ਪਾ ਕੇ ਜਾਣਾ ਪਊਗਾ, ਅਤੇ ਤੁਹਾਨੂੰ ਉਨੀ ਮਿਹਨਤ ਕਰਨੀ ਪਊਗੀ ਉਸ ਕੰਮ ਵਾਸਤੇ ਵੀ, 2000 ਚਾਹੀਦਾ ਜੇ ਕਾਰ 'ਤੇ ਜਾਣਾ। ਮੈਨੂੰ ਨਾ ਇੱਕ ਬੜੀ ਸੋਹਣੀ ਤਸਵੀਰ ਲੱਗੀ ਸੀ, ਜਦੋਂ ਕਾਲਜ ਟਾਈਮ ਪੜ੍ਹਦੇ ਹੁੰਦੇ ਸੀ, ਜਲੰਧਰ ਜਾਇਆ ਕਰਦੇ ਸੀ ਗੱਡੀ 'ਤੇ ਬਹਿ ਕੇ, ਉਸ ਟਾਈਮ 'ਤੇ ਅਸੀਂ ਕੁੜੀ ਮੁੰਡੇ ਨੂੰ ਦੇਖਿਆ ਕਰਦੇ, ਉਹ ਵੀ ਈਅਰਫੋਨ ਲਾ ਕੇ ਨਾ ਗਾਣੇ ਦੇਖ ਸੁਣ ਰਹੇ ਹੁੰਦੇ ਜਾਂ ਵੀਡੀਓ ਦੇਖ ਰਹੇ ਹੁੰਦੇ ਤੁਸੀਂ, ਅਤੇ ਆਂਟੀ ਬੈਠ ਕੇ ਜਿਸ ਤਰੀਕੇ ਨਾਲ ਦੇਖ ਰਹੇ, ਮੈਂ ਤਾਂ ਹੀ ਭੱਜਿਆ ਆ ਗਿਆ ਇੱਧਰ, ਮੈਂ ਕਿਹਾ ਤੁਹਾਡੇ ਨਾਲ ਗੱਲ ਕਰਦਾ। ਅਸੀਂ ਵੀਰ ਭੁਪਿੰਦਰ ਸਿੰਘ ਦੇਖ ਰਹੇ ਹਾਂ ਜੀ, ਅਸੀਂ ਵੀਰ ਭੁਪਿੰਦਰ ਸਿੰਘ ਦੀ ਕਥਾ ਸੁਣ ਰਹੇ ਹਾਂ। ਤਾਂ ਵਧੀਆ, ਮੇਰੀ ਵੋਟੀ ਹੈ ਜੀ, ਔਰਤ ਕਹਿ ਲਓ, ਸੁਭਾਵਿਕ ਤੌਰ 'ਤੇ ਵਿਚਾਰਾਂ ਤੋਂ, ਔਰ ਦੁਨੀਆਂ ਦੇ ਸਭ ਤੋਂ ਵਧੀਆ ਮੇਰੇ 2 ਬੱਚੇ ਹੈ, ਔਰ ਇਹਦੀ ਬਦੌਲਤ ਅੱਜ ਮੈਂ ਕਹਿੰਦਾ ਵਾਹਿਗੁਰੂ ਸਭ ਨੂੰ ਐਵੇਂ ਦੇ 2 ਬੱਚੇ ਦੇਵੇ ਜਿਵੇਂ ਦੇ ਮੇਰੇ ਕੋਲ ਹੈ, ਮੈਂ ਹਮੇਸ਼ਾ ਇਹੀ ਅਰਦਾਸ ਕਰਦਾ। ਬਹੁਤ ਸੋਹਣੀ ਗੱਲ ਹੈ, ਸ਼ੁਕਰੀਆ। ਉੱਧਰ ਵੀ ਦਿਖਾਓ ਫੋਨ 'ਤੇ, ਇਹ ਸਾਡੇ ਨੌਜਵਾਨ ਨੇ, ਇਹਨਾਂ ਨੇ ਅੱਗੇ ਜਾ ਕੇ ਵੋਟ ਵੀ ਪਾਣੀ ਹੈ, ਇਹ ਮੁੰਡੇ ਫੋਨ ਵੀ ਚਲਾਉਂਦੇ, ਇਹਨਾਂ ਕੋਲ ਖਬਰਾਂ ਵੀ ਪਹੁੰਚਦੀਆਂ। ਇਹ ਫਿਲਮ ਕਿਹੜੀ ਵੇਖ ਰਹੇ ਤੁਸੀਂ? ਪੰਛੀ ਹੈ, ਪੰਛੀ ਕਦੇ ਤਾਂ ਆਜ਼ਾਦ ਹੋਊਗਾ। ਕੀ ਬਣੇਗਾ ਐਤਕੀ ਫਿਰ, ਕਿਹੜਾ ਪੰਛੀ ਬਾਜੀ ਮਾਰੇਗਾ ਪੰਜਾਬ ਦੀ? ਆਮ ਆਦਮੀ ਵੀਰੇ, ਆਮ ਆਦਮੀ ਕਾਂਗਰਸ ਤੋਂ ਬਹੁਤ ਦੁਖੀ ਆ ਅਸੀਂ ਗੁਰੂ, ਹੁਣ ਪੱਕੇ ਕੱਟਰ ਹੋ ਗਏ ਆਮ ਆਦਮੀ ਪਾਰਟੀ, ਹੁਣ ਵੋਟ ਪਾਉਣੀ। ਫੋਨ ਕਲਚਰ ਬੜਾ ਜ਼ਬਰਦਸਤ ਹੈ, ਚਾਰਜਰ ਚੱਲਦਾ ਗੱਡੀਆਂ 'ਚ ਕਿ ਨਹੀਂ? ਕਈ ਵਾਰੀ ਮੈਂ ਵੀ ਸਫ਼ਰ ਕਰ ਰਿਹਾ ਹੁੰਦਾ ਸੀ, ਚਾਰਜਰ ਨਹੀਂ ਕੰਮ ਕਰ ਰਹੇ ਹੁੰਦੇ, ਚੱਲਦੀਆਂ ਪੁਆਇੰਟਸ ਜਿਹੜੇ ਦਿੱਤੇ ਹੋਏ ਆ? ਚੱਲਦਾ। ਕੀ ਲੱਗਦਾ ਪੰਜਾਬ ਦੇ ਰਹਿਣ ਵਾਲੇ? ਚੰਡੀਗੜ੍ਹ। ਚੰਡੀਗੜ੍ਹ ਇੱਥੇ ਕਿਵੇਂ, ਫਿਰੋਜ਼ਪੁਰ ਕਿੱਦਾਂ? ਦੋਸਤਾਂ ਕੋਲ ਆਏ ਸੀ ਬਸੰਤ। ਕੀ ਲੱਗਦਾ ਐਤਕੀ ਪੰਜਾਬ ਨੂੰ ਦੇਖਦੇ ਹੋ, ਖ਼ਬਰਾਂ 'ਚ ਸੁਣਦੇ ਹੋ ਪੰਜਾਬ ਬਾਰੇ? ਥੋੜ੍ਹਾ ਬਹੁਤਾ। ਕੀ ਸੁਣਿਆ, ਕੀ ਚੱਲਦਾ ਪਿਆ, ਕੀ ਬਣੇਗੀ ਹਵਾ ਕੀ ਦੀ ਐਤਕੀ? ਦੇਖੋ ਵੀਰੇ, ਜਿਹਦੀ ਵੀ ਆਵੇ ਵਧੀਆ ਹੀ ਹੈ, ਜਿਹਦੀ ਵੀ ਹਵਾ ਕਿਹਦੀ, ਸਿਆਸੀ ਪਾਰਟੀ ਕਿਹਦੀ ਹਵਾ? ਪਤਾ ਨਹੀਂ, ਜ਼ਿਆਦਾ ਫੋਕਸ ਨਹੀਂ ਕਰਦੇ ਚੀਜ਼ਾਂ 'ਚ। ਮੇਰੀ ਗੱਲ ਸੁਣ ਫਿਰ, ਖ਼ਬਰਾਂ ਤਾਂ ਸੁਣਦੇ ਹੀ ਹੋਵੋਗੇ, ਕੀ ਲੱਗਦਾ ਬਾਈ ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਲੁਧਿਆਣੇ ਦੇ ਬਾਈ। ਹਾਂਜੀ। ਕੀ ਲੱਗਦਾ ਬਾਈ ਐਤਕੀ ਕਿਹਦੀ ਹਵਾ? ਝਾੜੂ ਜਿੱਤੂਗਾ ਬਾਈ। ਯਾਰ ਗੱਡੀ 'ਚ ਮੈਂ ਜਿਹਨਾਂ ਕੋਲੋਂ ਵੀ ਗੱਲ ਕਰਕੇ ਆ ਰਿਹਾ ਨਾ, ਜ਼ਿਆਦਾਤਰ ਇਹੀ ਕਹਿੰਦੇ ਕਿ ਐਤਕੀ ਝਾੜੂ ਜਿਹੜਾ ਹੈਗਾ ਉਹਦੀ ਹਵਾ ਪੂਰੀ ਹੈ, ਇੱਦਾਂ ਸੋਚਦੇ ਕਿਉਂ ਪਏ ਲੋਕ? ਕਿਉਂਕਿ ਚੰਨੀ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਬਾਈ, ਐਲਾਨ ਨਹੀਂ, ਹੋਰਾਂ ਨੂੰ ਤਾਂ ਫਿਰ ਐਲਾਨ ਕਰਕੇ ਚੱਲ ਗਏ, ਬਾਹਰ ਐਲਾਨ ਹੀ ਰਹਿ ਜਾਣੇ ਬਾਈ, ਹੁਣ ਬਾ ਫੇਸ ਹੀ ਰਹਿ ਜਾਣਾ ਉਹ, ਮੈਨੂੰ ਲੱਗਦਾ ਹੁਣ ਚੰਨੀ ਸਾਹਿਬ, ਕਿਉਂਕਿ ਉਹਨਾਂ ਦੇ ਹੁਣ ਤਾਂ ਆਹ ਮਹੀਨਾ ਪਹਿਲਾਂ ਤਾਂ ਉਹਨਾਂ ਦੇ ਈਡੀ ਦੀ ਰੇਡ ਪੈ ਕੇ ਹਟੀ ਆ। ਜੇ ਸਿੱਧੂ ਸਾਹਿਬ ਨੂੰ ਐਲਾਨ ਕਰ ਦਿੰਦੇ ਤੁਹਾਨੂੰ ਲੱਗਦਾ ਕੋਈ ਫਰਕ ਪੈਣਾ ਸੀਗਾ? ਜੇ ਸਿੱਧੂ ਸਾਹਿਬ ਨੂੰ ਕਰ ਦਿੰਦੇ ਨਾ ਜੀ ਬਾਈ, ਫਿਰ ਜਿਹੜੀਆਂ ਹੁਣ 4 ਵੋਟਾਂ ਪੈਣੀਆਂ ਫਿਰ ਉਹ ਵੀ ਨਹੀਂ ਪੈਣੀਆਂ ਸੀ।
मुड़ के आप दो दिन बाद आप कही जाता भी मैं 2000 दूंगा, पंजवीं पास नूं इन्ना दूंगा, दसवीं पास नूं इन्ने दूंगा, स्कूटरी दूँ, लैपटॉप दूँ, ये फिर गप्पा ही ने आपे। जिहड़े बंदे गुटका साहब की सहुं खा के नहीं कुछ कर सके तो फिर आप बंदियां दे यकीन नहीं कर सकते। ये सब तो वड्डी सो ये लोगों की सोचण दी शैली है। लोग इस तरीके दे नाल सोचदे आ। लोगों का मनना हैगा कि जिन्नियां भी पुरानियां रवायती पार्टियां हैगियां उन्होंने कोई भला खास किया नहीं। जे 111 दिन की सरकार बनी है तो उत्ते भी लोग काउंटर करके कहिंदे कि उन्हां 111 दिनों दे विच भी कुछ नहीं होया। लेकिन अगो कांग्रेस वो ये कहती कि 111 दिन बहुत थोड़े दिन होंगे है, लेकिन फिर भी चन्नी साहब ने जो किया लोग भलाई दे विच, लोगों की सेवा दे विच वो वक्त उन्होंने गुजारिया। वीडियो दे विच अलग अलग तरीके दे नाल लोगों ने अलग अलग पार्टियां दे बारे कहा। वीडियो नूं लाइक करो, अगां शेयर करो, अपने कमेंट करके ये भी दसो कि जो लोग सोचते ने उहदे च किन्नी सच्चाई है। कैमरे तो मेरा साथ दे रहे थे रमनीत, मैं लंकेश त्रिखा, रोजाना स्पोक्समैन दे लई।